ਹੈਲੋ ਗਾਇਸ, ਵੈਲਕਮ ਟੂ ਮਾਈ ਚੈਨਲ ਮੀਤ ਗੁਰਮਨ ਤੇ ਅੱਜ ਮੈਂ ਤੁਹਾਡੇ ਲਈ ਲੈ ਕੇ ਆਈ ਜੀ ਸਿੰਪਲ ਸੂਟ ਨੂੰ ਅਸੀਂ ਲੈਸ ਦੇ ਨਾਲ ਕਿਵੇਂ ਡੈਕੋਰੇਟ ਬਣਾ ਸਕਦੇ ਆ। ਤੁਸੀਂ ਬਹੁਤ ਹੀ ਸਿੰਪਲ ਸੂਟਸ ਨੇ ਜੋ ਹੋਪ ਹੈ ਤੁਹਾਨੂੰ ਸਾਰੇ ਡਿਜ਼ਾਈਨ ਪਸੰਦ ਆਣਗੇ। ਦੇਖੋ ਜੀ, ਇੱਕ ਬਹੁਤ ਹੀ ਡਿਫਰੈਂਟ ਲੁੱਕ ਦੇ ਰਿਹਾ ਹੈ, ਠੀਕ ਹੈ, ਬਟ ਲੈਸ ਵਰਕ ਦੇ ਨਾਲ ਇਹਨੂੰ ਬਹੁਤ ਹੀ ਜ਼ਿਆਦਾ ਡੈਕੋਰੇਟ ਕੀਤਾ ਗਿਆ। ਇਸੇ ਤਰ੍ਹਾਂ ਦੀ ਬਹੁਤ ਹੀ ਸਟਾਈਲਿਸ਼ ਸੂਟ ਨੇ ਤੇ ਹੋਪ ਨੇ ਤੁਹਾਨੂੰ ਸਾਰੇ ਡਿਜ਼ਾਈਨ ਪਸੰਦ ਆਣਗੇ। ਕਾਫੀ ਜਿਹੜੇ ਲੈਸ ਵਾਲੇ ਨੇ, ਵਾਈਟ ਲੈਸ ਦੇ ਨਾਲ ਹੀ ਸਿੰਪਲ ਸੂਟ ਨੂੰ ਡੈਕੋਰੇਟ ਕੀਤਾ ਗਿਆ, ਠੀਕ ਹੈ ਜੀ। ਇਸੇ ਤਰ੍ਹਾਂ ਲੈਸ ਦੇ ਨਾਲ ਨੈਕ ਨੂੰ ਵੀ ਡੈਕੋਰੇਟ ਕੀਤਾ ਗਿਆ, ਜਿਵੇਂ ਸਿੰਪਲ ਲੈਸ ਲਗਾਈ ਹੋਈ ਤੇ ਨਾਲ ਆਪਾਂ ਲਟਕਣ ਲਗਾਏ ਹੋਏ ਨੇ, ਠੀਕ ਹੈ ਜੀ। ਇਸੇ ਤਰ੍ਹਾਂ ਜਿਹੜੇ ਬਾਰਡਰ ਉਹਦੇ ਚ ਪਿੰਟੈਕਸ ਲਗਾ ਕੇ ਨਾਲ ਹੀ ਲੈਸ ਦੇ ਡਿਜ਼ਾਈਨ, ਇਸੇ ਤਰ੍ਹਾਂ ਦੇ ਹੋਰ ਵੀ ਡਿਜ਼ਾਈਨ ਨੇ ਜਿਹੜੇ ਤੁਹਾਨੂੰ ਇਸ ਚੈਨਲ ਤੇ ਮਿਲ ਜਾਣਗੇ ਜੀ। ਤੇ ਹੋਪ ਤੁਹਾਨੂੰ ਮੇਰੀ ਵੀਡੀਓ ਪਸੰਦ ਆਏਗੀ ਤੇ ਮੇਰੇ ਵੀਡੀਓ ਨੂੰ ਪਸੰਦ ਤੇ ਲਾਈਕ ਕਰਨ ਲਈ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰਨਾ, ਮੇਰੀ ਵੀਡੀਓ ਨੂੰ ਲਾਈਕ ਕਰਨਾ ਐਂਡ ਸ਼ੇਅਰ ਕਰਨਾ ਜੀ।